मैं थोड़ा अपना होस्ट रावा जी सेव हिस्टोरिकल प्लेसेस ऑफ पाकिस्तान सेव गुरुद्वारा एंड टेंपल्स ऑफ पाकिस्तान पंजाब पेज द हेरिटेज ऑफ पंजाब द हेरिटेज ऑफ पाकिस्तान सिख पीरियड फुटस्टेप्स इन पाकिस्तान खोरे सच संताली दे ऐथे दे सच ते बड़े ही खोरे ने जे अगर हुण मैं इत्थे बहुत ज़्यादा सारियां गल्लां ऐसियां ने अगर जे मैं इत्थे खोलियां ते बहुत ज़्यादा सारे लोग लड़न वास्ते तैयार हो जांदे ने और मैनू अनफ्रेंड कर देंदे ने या ग्रुप छड्ड देंदे ने सच नूं कोई चुटला नहीं सकता सच्चाई जिहड़ी है सामने आके रहिंदी है भावें कोई भी होवे यह सामने नज़र आने वाली जी बिल्डिंग है यह धर्मशाला है देखो यह धर्मशाला है और इत्थे मास्टर साहब ने जिहड़ा किरदार अदा किया कि ये सेम प्लेस के उत्ते गुरुद्वारा और सेम प्लेस के उत्ते मंदिर से इसका रिकॉर्ड मौजूद है बकायदा कि भी इत्थे यह जिहड़ी जगह जिहनूं धर्मशाल कहा जाता सी क्योंकि हरनाल पिंड दे विच एक ही है गुरुद्वारा और मैं अगे भी जिक्र कर चुका वहाँ कि मास्टर साहब तारा चंद तो तारा सिंह हुए लेकिन बारी बाकी सारी फैमिली जिहड़ी सी वह चंद रही है मीन कि वह हिंदू रहे और कल्ले ही अपने घर चो सिख होए और उसके बावजूद उन्होंने इस पूरे पिंड बड़ा असर रसूख सी ठीक है जी और उन्होंने यह देख लो यह काम जिहड़ा कीता है मैं पहले कोई 7-8 पोस्टां दे विच मैं शो कर चुका वहाँ कि प्री पार्टीशन जिहड़ा सी सिखी नूं हिंदू धर्म नाल मिलाण की कोशिश की गई सी कि गुरुद्वारे और मंदिर एक छत दे थले हुंदे सन और उत्थे ही जिहड़ा है एक पासे मूर्ति पूजा हो रही है और दूसरे पासे जिहड़ा है एक ओंकार का प्रचार हुंदा सी जबकि दोवें चीज़ां जिहड़ियां ने आपस दे विच बहुत डिफरेंट ने मैं किसी कल्चर नूं या किसी मज़हब नूं मैं ब्लेम नहीं कर रहा मैं सिर्फ रियालिटी दस रहा जो कि वैसट पंजाब के अंदर अज तक फुटस्टैप्स जिहड़े मैं लभे ने उन्हां दी मैं सच्चाई तुहाडे सामने लैके आ रहा हाँ यह तुसीं देखो कि मॉडर्न वर्ल्ड ओम जिहड़ा श्री ओम लिखा होया ठीक है जी और ऐसे ही जगह देते अंदर आओ जरा वीडियो सर यह जगह इस पिंड की छोटा धर्मशाल सी और गुरुद्वारा सी इत्थे ठीक है जी ग्राउंड फ्लोर जिहड़ा इहदा वो यूज़ हो रहा सी एज ए मंदिर देखो एक मूर्ति स्थान है सामने जिहड़ा वल्ला वाला मिलमारी है लेकिन यह एक मूर्ति स्थान है और ये तीन दरवाजे ने फस्ट फ्लोर है अस उत्ते भी गए हाँ इस जगह के उत्ते भी छत सी ठीक है जी एक फ्लोर जिहड़ा सी गुरुद्वारे वास्ते यूज़ हुंदा सी और एक फ्लोर जिहड़ा सी मंदिर वास्ते यूज़ हुंदा सी इहदी रिसर्च मैं 1.5 साल पहले कर चुका वहाँ 1.5 साल पहले मैं इत्थे आया सी और मैं बहुत सारे लोगों को मैं जानकारी ली तो मैं काफ़ी लोगों ने क्या मेरे बड़े अच्छे दोस्त भी ने बिच उन्होंने भी मैं गल कही सी कि हरनाल के जोड़े घर सन उन्होंने साड़ दिता गया मास्टर तारा सिंह के घर में साड़ दिता गया लेकिन वो पिछे बहुत ज़्यादा सारिया रीजन सन इत छोटी जी निखोई सी इस जगह गल इस समझी है गल इस समझी है कि मिक्सअप क्यों किया जा रहा है दो धर्मां नूं अलहदा अलहदा क्यों नहीं शो किया जाता सब लैट शो क्यों किया जा रहा है देखो ऐसे तरह एवें उत्तों शो किया जा रहा है क्या गुरुद्वारा है यह जगह देखो तुसी उत्तों गुंबद जिहड़ा बनाया गया यह गुरुद्वारे का बनाया गया है लेकिन इस जो प्रचार किया जा रहा है वो हिंदुइज्म का मैं इस गल की समझ नहीं आती मास्टर साहब के घर और उन्होंने जूं दे भी गुरुद्वारे की जगह पर मंदिर नज़र आता है जो कि हिंदुइज्म की बड़ी गहरी छाप है मिर्जा साहब तुसी काफ़ी इस बारे स्टडी की है मैं जिहड़ी गल कह रहा वहाँ की कहते हो तुसी इस बारे
ਮੈਨੂੰ ਉਹ ਹੈਰਾਨੀ ਹੋਈ ਹੈ ਦੇਖ ਕੇ। ਮੈਂ ਪਹਿਲੀ ਵਾਰ ਆਇਆ, ਤੁਸੀਂ ਦੋ ਤਿੰਨ ਦਫ਼ਾ ਆ ਚੁੱਕੇ, ਔਰ ਮੈਂ ਅੰਦਰ ਉਹ ਦੇਖਦਿਆਂ ਸਾਥ ਹੀ ਮੈਂ ਕਿਹਾ ਕਿ ਇਹ ਗੁਰਦੁਆਰਾ, ਤੁਸੀਂ ਕਿਹਾ ਇਹ ਗੁਰਦੁਆਰਾ ਹੈ, ਮੈਂ ਕਿਹਾ ਇਹ ਮੂਰਤੀ ਅਸਥਾਨ ਹੈ, ਸਾਹਮਣੇ ਨਜ਼ਰ ਆ ਰਿਹਾ ਕਿ ਇਹ ਮੰਦਿਰ ਹੈ। ਫਿਰ ਬਾਹਰ ਜਿਹੜਾ ਲਿਖਿਆ ਸ੍ਰੀ ਓਮ, ਉਹ ਸਭ ਨਾਲ ਵੱਡੀ, ਅਗਰ ਗੁਰਦੁਆਰਾ ਹੁੰਦਾ ਤਾਂ ਇੱਕ ਓਮ ਅਨਕਾਰ ਲਿਖਿਆ ਹੁੰਦਾ ਜੀ, ਉਹ ਕੋਈ ਨਹੀਂ, ਮਗਰ ਗੁੰਬਦ ਜਿਹੜਾ ਇਸ ਤੋਂ ਬਾਅਦ, ਇਹ ਕੋਈ ਬਹੁਤ ਪੁਰਾਣਾ ਸਟਰਕਚਰ ਨਹੀਂ ਹੈ, ਸਾਹਮਣੇ ਇੱਟਾਂ ਦਾ, ਸੀਮੈਂਟ ਦਾ ਇਸਤੇਮਾਲ ਹੋਇਆ, ਜਿਹੜੇ ਪਟਵਾਰ ਦੇ ਵਿੱਚ ਅਸੀਂ ਦੇਖੇ ਨੇ ਗੁਰਦੁਆਰੇ ਟਾਈਪ, ਉਹ ਨਹੀਂ, ਇਸਦਾ ਉਹ ਬਿਲਕੁਲ ਜਿਹੜਾ ਸਟਰਕਚਰ ਹੈ, ਖਾਸ ਤੌਰ 'ਤੇ ਗੁੰਬਦ, ਗੁੰਬਦ ਜਿਹੜਾ ਉੱਤੇ, ਗੁੰਬਦ ਕਿਹੜਾ ਗੁਰਦੁਆਰੇ ਦਾ, ਠੀਕ ਹੈ। ਇਹ ਚੀਜ਼ ਜਿਹੜੀ ਹੈ ਡਿਫਰੈਂਟ ਰਿਸਰਚ ਹੈ, ਹਰਨਾਲ ਦੇ ਉੱਤੇ ਪਹਿਲੇ ਕਿਸੇ ਦੀ ਖਾਸ ਰਿਸਰਚ ਨਹੀਂ ਆਈ ਹੈ। ਇਸ ਚੀਜ਼ ਦੇ ਉੱਤੇ ਮੇਰੀ ਪਹਿਲੇ ਵੀ ਓਬਜ਼ਰਵੇਸ਼ਨ ਸੀ, ਜਦੋਂ ਮੈਂ ਗੱਲ ਕੀਤੀ ਤਾਂ ਕਾਫੀ ਲੋਕਾਂ ਨੇ ਮੇਰੇ ਨਾਲ ਨਾਰਾਜ਼ਗੀ ਦਾ ਇਜ਼ਹਾਰ ਕੀਤਾ ਸੀ, ਔਰ ਅੱਜ ਤੁਸੀਂ ਆਪਣੀਆਂ ਅੱਖਾਂ ਨਾਲ ਦੇਖ ਲਿਆ ਹੈ ਕਿ ਇਹਦੇ ਥੱਲੇ ਮੰਦਿਰ ਔਰ ਉੱਤੇ ਜਿਹੜਾ ਸੀ ਪਾਟ ਹੁੰਦਾ ਸੀ, ਔਰ ਇਸੇ ਤਰ੍ਹਾਂ ਹੀ ਗੁਰਦੁਆਰਾ ਸ੍ਰੀ ਛੇਵੀਂ ਪਾਤਸ਼ਾਹੀ ਵਫਾ ਦੇ ਵਿੱਚ ਚਿੱਟੀ ਹੱਟੀ, ਚਿੱਟੀਆਂ ਗਟੀਆਂ, ਅਤੇ ਉਹ ਖਤਮ ਕਰਕੇ ਅਤੇ ਉੱਤੇ ਗੁੰਬਦ ਬਣਾ ਕੇ ਅਤੇ ਉਹਨੂੰ ਸਿਰਫ ਮੰਦਿਰ ਕਰ ਦਿੱਤਾ ਗਿਆ। ਉਹ ਯਾਨੀ ਕਿ ਚਿੱਟਾ ਪੱਥਰ ਹੈ ਸ਼ਿਵ ਉਹਦਾ, ਸ਼ਿਵਲਿੰਗ ਦਾ, ਅਤੇ ਥੱਲੇ ਜਿਹੜਾ ਉੱਤੇ ਗੁਰਦੁਆਰਾ ਸੀ ਉਹ ਖਤਮ ਕਰਤਾ ਗਿਆ, ਜਿਹੜਾ ਥੱਲੇ ਸੀ ਉਹ ਰਹਿ ਗਿਆ, ਔਰ ਉੱਪਰ ਵਾਲਾ ਉਹਨੂੰ ਖਤਮ ਕਰ ਦਿੱਤਾ ਗਿਆ। ਇਹਦੇ ਵਿੱਚ ਮੇਰਾ ਖਿਆਲ ਹੈ ਉਹਦੀ ਵਜ੍ਹਾ ਬੁਨਿਆਦੀ ਤੌਰ 'ਤੇ ਇਹੀ ਹੋ ਸਕਦੀ ਹੈ ਕਿ ਮਾਸਟਰ ਸਾਹਿਬ ਦਾ ਕਿਉਂਕਿ ਬੈਕਗ੍ਰਾਊਂਡ ਹਿੰਦੂ ਸੀ, ਤਾਰਾ ਚੰਦ, ਤਾਰਾ ਚੰਦ ਭਾਈ, ਉਹਨਾਂ ਦੀ ਫੈਮਿਲੀ ਸਾਰੀ ਹਿੰਦੂ ਸੀ, ਹੋ ਸਕਦਾ ਹੈ ਕਿ ਇਹ ਉਹਨਾਂ ਨੇ ਆਪਣੀ ਫੈਮਿਲੀ, ਦੋਵਾਂ ਫੈਮਿਲੀਆਂ ਇੱਕ ਵਿੱਚੋਂ ਸਿੱਖ ਹੋ ਗਿਆ ਤਾਂ ਉਹਨਾਂ ਦੋਵਾਂ ਨੂੰ ਖੁਸ਼ ਰੱਖਣ ਵਾਸਤੇ ਜਾਂ ਦੋਵਾਂ ਕਮਿਊਨਿਟੀ ਨੂੰ ਖੁਸ਼ ਰੱਖਣ ਵਾਸਤੇ ਸ਼ਾਇਦ ਇਸ ਨਹੀਂ। ਜਦੋਂ ਮਾਸਟਰ ਗੋਕਲ ਚੰਦ ਦਾ ਅਸੀਂ ਸਕੂਲ ਮੈਂ ਦੇਖਣਾ ਵਾਂ, ਅਤੇ ਉਹਦੇ ਅੰਦਰ ਵੀ ਤੁਹਾਨੂੰ ਮੰਦਿਰ ਨਜ਼ਰ ਆਉਂਦਾ, ਉਹਦੇ ਅੰਦਰ ਤੁਹਾਨੂੰ ਗੁਰਦੁਆਰਾ ਨਹੀਂ ਨਜ਼ਰ ਆਉਂਦਾ, ਜਦਕਿ ਉਹ ਖਾਲਸਾ ਸਕੂਲ ਸੀ, ਖਾਲਸਾ ਸਕੂਲ ਸੀ, ਨਾ ਉਹਦਾ ਖਾਲਸਾ ਸਕੂਲ ਸੀ, ਅੰਦਰ ਮੰਦਿਰ ਹੈ। ਫਿਰ ਉਹਨਾਂ ਦਾ ਜਿਹੜਾ ਆਪਣਾ ਜ਼ਾਤੀ ਸਕੂਲ ਸੀ ਹਰਿਆਲ ਦੇ ਅੰਦਰ, ਹਰਿਆਲ ਦੇ ਵਿੱਚ ਵੀ ਇਹਨਾਂ ਦਾ ਘਰ ਨੇ, ਮੈਂ ਉੱਥੇ ਅੱਗੇ ਜਾਣਾ ਵਾਂ, ਉਹ ਵੀ ਮੈਂ ਤੁਹਾਨੂੰ ਦਿਖਾਉਣਾ ਵਾਂ ਕਿ ਉੱਥੇ ਜਿਹੜਾ ਉੱਥੇ ਵੀ ਇੱਥੇ ਸ਼ਿਵ ਸ਼ਿਵਾਲਾ ਹੈ, ਇਹਨਾਂ ਦੀ ਜ਼ਮੀਨ ਦੇ ਵਿੱਚ, ਇਹਨਾਂ ਦੀਆਂ ਜ਼ਮੀਨਾਂ ਦੇ ਵਿੱਚ ਸ਼ਿਵਾਲਾ ਬਣਿਆ ਹੋਇਆ ਹੈ। ਅਗਰ ਇਹ ਸਿੱਖ ਪੰਥ 'ਤੇ ਸਨ, ਅਗਰ ਸਿੱਖੀ ਵਿੱਚ ਆ ਗਏ ਸਨ, ਤਾਂ ਫਿਰ ਇਹਨਾਂ ਦੀ ਜ਼ਮੀਨਾਂ ਦੇ ਵਿੱਚ ਮੰਦਰ ਕਿਉਂ ਸੀ? ਔਰ ਅਗਰ ਇਹਨਾਂ ਨੇ ਗੱਲ ਦੇਖੋ, ਗੱਲ ਸੁੱਟਣ ਵਾਲੀ ਨਹੀਂ ਹੈ, ਗੱਲ ਬੜੀ ਇੰਪੋਰਟੈਂਟ ਹੈ। ਦੇਖੋ ਇਹ ਚੀਜ਼ ਬੜੀ ਰਿਸਰਚ ਦੇ ਬਾਅਦ ਜਾ ਕੇ ਸਾਹਮਣੇ ਆਉਂਦੀ ਹੈ ਕਿ ਵੀ ਵੈਸਟ ਪੰਜਾਬ ਦੇ ਅੰਦਰ ਜਿਹੜਾ ਸੁਧਾਰ ਲਹਿਰ ਤੋਂ ਪਹਿਲੇ ਜਿਹੜੇ ਸਨ, ਕੀ ਗੱਲ ਇੱਥੇ ਸੁਧਾਰ ਲਹਿਰ ਪਹੁੰਚੀ ਨਹੀਂ ਸੀ ਜਾਂ ਸੁਧਾਰ ਲਹਿਰ ਨੂੰ ਪਹੁੰਚਾਇਆ ਨਹੀਂ ਸੀ ਗਿਆ? ਸਾਰੀ ਇਸ ਇਲਾਕੇ 'ਚ ਮੌਜੂਦ ਹੈ, ਕਿਉਂ ਨਹੀਂ ਪਹੁੰਚੀ? ਸੈਪਰੇਟ ਦੇਖ ਲਓ, ਕਰਨਾਲੀ ਵਾਲਾ ਤੁਸੀਂ ਦੇਖ ਲਓ, ਦੁਲਤਾਲੇ ਵਾਲਾ ਗੁਰਦੁਆਰਾ ਤੁਸੀਂ ਦੇਖੋ, ਇਸੇ ਤਰ੍ਹਾਂ ਪਿੰਡੀ ਦੇ ਵਿੱਚ ਮੌਜੂਦ ਹਨ ਉਹ ਗੁਰਦੁਆਰੇ। ਜਿਹੜੀ ਸੁਧਾਰ ਲਹਿਰ ਹੈ, ਜਿਹੜੀ ਸਿੰਘ ਗੁਰਦੁਆਰਾ ਸਿੰਘ ਸਭਾ ਵਾਲੀ ਲਹਿਰ ਹੈ, ਆਖਿਰ ਉਹ ਇਸ ਇਲਾਕੇ 'ਚ ਹੀ ਅੱਗੇ ਪਿੱਛੇ ਉਸਦੇ ਸਾਨੂੰ ਆਸਾਰ ਮਿਲਦੇ ਨੇ, ਤੋ ਇੱਥੇ ਪਹੁੰਚੀ, ਮਗਰ ਉੱਥੇ ਪਹੁੰਚੀ ਹੈ ਤਾਂ ਫਿਰ ਇਹਦਾ ਮਤਲਬ ਹੈ ਉਹਦਾ ਕੋਈ ਅਸਰਾਤ ਸਾਨੂੰ ਨਜ਼ਰ ਨਹੀਂ ਆਏ, ਕੰਮ ਇਹਦਾ ਮਤਲਬ ਹੈ ਕਿ ਫਿਰ ਮਾਸਟਰ ਜੀ ਦਾ ਝੁਕਾਓ ਜਿਹੜਾ ਸੀ, ਕਹਿਣ ਦਾ ਮਕਸਦ ਇਹੀ ਬਣਦਾ ਨਾ ਕਿ ਹਿੰਦੂਇਜ਼ਮ ਵੱਲ ਸਟਿਲ ਸਿੱਖ ਪੰਥ ਦੇ ਵਿੱਚ ਆਉਣ ਤੋਂ ਬਾਅਦ ਵੀ ਉਹ, ਮੈਂ ਇਹ ਸਵਾਲ ਅੱਗੇ ਗਰੁੱਪ ਦੇ ਵਿੱਚ ਵੀ ਉਠਾਇਆ ਸੀ, ਮੈਂ ਕਿਹਾ ਸੀ ਕਿ ਮੈਨੂੰ ਦੱਸੋ ਕਿ ਉਹ ਕਿਸੇ ਬੰਦੇ ਕੋਲ ਕੋਈ ਹਿਸਟਰੀ ਦੇ ਮੁਤਲਿਕ ਕੋਈ ਨੌਲੇਜ ਹੋਵੇ ਕਿ ਮਾਸਟਰ ਜੀ ਨੇ ਕਦੋਂ ਸਿੱਖ ਮਜ਼ਹਬ ਇਖਤਿਆਰ ਕੀਤਾ। ਇਸ ਬਾਰੇ 'ਚ ਮੈਨੂੰ ਕਿਸੇ ਜਵਾਬ ਨਹੀਂ ਦਿੱਤਾ ਹਾਲੇ ਤੱਕ, ਬੁੱਕਸ ਵਗੈਰਾ 'ਚ ਵੀ ਉਸਦਾ ਕੋਈ ਪ੍ਰੋਪਰ ਜਵਾਬ ਮੈਂ ਵੀ ਲੱਭਿਆ, ਲੇਕਿਨ ਮੈਂ ਨਹੀਂ ਮਿਲਿਆ ਕਿ ਆਖਿਰ ਮਾਸਟਰ ਤਾਰਾ ਚੰਦ ਤੂੰ ਤਾਰਾ ਸਿੰਘ ਹੋਇਆ ਤਾਂ ਕਿਸ ਤਰ੍ਹਾਂ ਹੋਇਆ। ਸਿੱਖਾਂ ਦੇ ਵਿੱਚ ਇੱਕ ਬੜੀ ਅਹਿਮ ਮਜ਼ਹਬੀ ਇੱਕ ਹੈ ਕਿ ਭਾਲ ਲੈਣਾ, ਤਾਂ ਮੈਂ ਇਹ ਸਵਾਲ ਉਠਾਇਆ ਸੀ ਕਿ ਉਹਨੇ ਕਿਹਦੇ ਕੋਲ ਭਾਲ ਲੈ ਕੇ ਤਾਂ ਸਿੱਖ ਬਣੇ, ਉਸਦਾ ਜਵਾਬ ਮੈਨੂੰ ਅੱਜ ਤੱਕ ਨਹੀਂ ਮਿਲਿਆ। ਇਸ ਵਾਸਤੇ ਹੋ ਸਕਦਾ, ਬਲਕਿ ਜ਼ਿਆਦਾ ਚਾਂਸ ਜਿਹੜਾ ਬਜ਼ਾ ਜੋ ਸਾਨੂੰ ਨਜ਼ਰ ਆ ਰਿਹਾ ਉਹ ਦੇਖ ਕੇ ਹੀ ਲੱਗਦਾ ਕਿ ਉਹਨਾਂ 'ਤੇ ਹਿੰਦੂ ਧਰਮ ਦਾ ਅਸਰਾਤ ਠੀਕ। 3.5 ਮੀਲ ਦੂਰ, 3.5 ਕੋ ਇੱਥੋਂ ਦੂਰ ਸੁੱਖੋ ਹੋਏ ਅੱਗੇ, ਠੀਕ ਹੈ ਜੀ। 3.5 ਕੋ ਦੇ ਤੋਂ ਹੁਣੇ ਅਸੀਂ ਰਿਟਾਇਰ ਸੂਬੇਦਾਰ ਸਾਹਿਬ ਨੇ, ਜਿਨ੍ਹਾਂ ਦੀ ਉਮਰ 7 ਸਾਲ ਸੀ ਉਸ ਵੇਲੇ, ਉਹਨਾਂ ਨੇ ਕਿਹਾ ਜੀ ਅਸੀਂ ਵੱਡਿਆਂ ਕੋਲੋਂ ਵੀ ਸੁਣਿਆ ਔਰ ਆਪਣੀਆਂ ਅੱਖਾਂ ਨਾਲ ਵੀ ਦੇਖਿਆ ਕਿ ਮਾਸਟਰ ਤਾਰਾ ਸਿੰਘ ਜਥਿਆਂ ਨਾਲ ਲੈ ਕੇ ਆਉਂਦਾ ਸੀ ਔਰ ਲੜਾਈ ਦੇ ਫਸਾਦਾਤ ਦੇਖੋ, ਉਹਨਾਂ ਉਹ ਵੀਡੀਓ ਮੌਜੂਦ ਹੈ, ਉਹ ਵੀ ਮੈਂ ਔਨਲਾਈਨ ਕਰ ਦੇਵਾਂਗਾ। ਉਹਨਾਂ ਨੇ ਕਿਹਾ ਕਿ ਬਕਾਇਦਾ ਤੌਰ 'ਤੇ ਲੋਕਾਂ ਨੂੰ ਤਿਆਰ ਕੀਤਾ, ਫਿਰ ਲੋਕ ਕਹਿੰਦੇ ਨੇ ਕਿ ਮਾਸਟਰ ਤਾਰਾ ਸਿੰਘ ਦੇ ਘਰ ਨੂੰ ਅੱਗ ਲਾਈ, ਜਦੋਂ ਇਲਾਕੇ ਦੇ ਵਿੱਚ ਉਹ ਅੱਗ ਲਾ ਰਿਹਾ ਅਤੇ ਉਹਦੇ ਘਰ ਨੂੰ ਤਾਂ ਫਿਰ ਅੱਗ ਲੱਗਣੀ ਸੀ। ਉਸ ਤੋਂ ਬਾਅਦ ਫਿਰ ਉਹਨਾਂ ਨੇ ਬੜੇ ਪੁੱਠੇ ਸਿੱਧੇ ਪੰਜਾਬ ਅਸੈਂਬਲੀ ਦੀਆਂ ਸੀੜੀਆਂ 'ਤੇ ਜਿਹੜੀ ਗੱਲ ਕਹੀ ਹੈ, ਮਿਰਜ਼ਾ ਸਾਹਿਬ ਵੀ ਕਹਿੰਦੇ ਨੇ ਉਸ ਚੀਜ਼ ਦੇ ਮੁਤਲਕ, ਮੈਂ ਵੀ ਪੜ੍ਹਿਆ, ਲੇਕਿਨ ਉਹ ਅੱਛੀ ਗੱਲ ਨਹੀਂ ਸੀ। ਬਾਹਰ ਕੈਫ ਪਾਕਿਸਤਾਨ ਬਣ ਗਿਆ, ਲੇਕਿਨ ਲਾਸ਼ਾਂ ਉਹਨਾਂ ਦੀਆਂ ਨਹੀਂ ਸਿੱਡੀਆਂ, ਜਿਨ੍ਹਾਂ ਨੇ ਕਿਹਾ ਸੀ ਕਿ ਵੀ ਪਾਕਿਸਤਾਨ ਬਣੇਗਾ ਤਾਂ ਸਾਡੀਆਂ ਲਾਸ਼ਾਂ 'ਤੇ, ਉਹਨਾਂ ਦੀਆਂ ਲਾਸ਼ਾਂ 'ਤੇ ਬੜੇ ਬੜੇ ਉਹਨਾਂ ਨੇ ਉੱਥੋਂ ਜਾ ਕੇ ਹਿੰਦੁਸਤਾਨ ਦੇ ਅੰਦਰ ਜਾ ਕੇ ਖੁਦ 'ਤੇ ਸੀਟਾਂ ਲੈ ਲਈਆਂ, ਖੁਦ 'ਤੇ ਆਪਣੀਆਂ ਪੈਨਸ਼ਨਾਂ ਵੀ ਡਬਲ ਕਰਾ ਲਈਆਂ, ਲੇਕਿਨ ਜਿਹੜੇ ਲੋਕ ਚੱਕੀ 'ਚ ਪੀਸਦੇ ਪਏ ਨੇ, ਜਿਨ੍ਹਾਂ ਲੋਕਾਂ ਨੇ ਚੱਕੀਆਂ ਪੀਸੀਆਂ ਨੇ, ਜਿਨ੍ਹਾਂ ਲੋਕਾਂ ਨੂੰ ਹੁਣ ਤੱਕ ਜੇਲ੍ਹਾਂ 'ਚ ਬੰਦ ਹੈ, ਦੇਖੋ ਜੀ ਬਾਪੂ ਗੁਰੂ ਬਾਪੂ ਸੂਰਤ ਸਿੰਘ ਦੀ ਤੁਸੀਂ ਦੇਖ ਲਵੋ ਕਿ ਅੱਜ 190 ਦਿਨ ਹੋ ਗਏ ਨੇ ਉਹਨਾਂ ਦੀ ਭੁੱਖ ਹੜਤਾਲ ਦੇ, ਠੀਕ ਹੈ। ਉਹ ਕਿਉਂ ਕਰ ਰਹੇ ਨੇ? ਅਗਰ ਇੰਨੀ ਹੀ ਖੁਸ਼ੀ ਹੈ, ਇੰਨੀ ਹੀ ਲੋਕਾਂ ਨੂੰ ਖੁਸ਼ੀ ਹੈ, ਤਾਂ ਫਿਰ ਕਿਉਂ
ਇਹ ਸਾਰਾ ਕੁਝ ਕਿਉਂ ਹੈ? ਲੇਕਿਨ ਮਿਰਜ਼ਾ ਸਾਹਿਬ ਗੱਲ ਫਿਰ ਉਹੀ ਆ ਜਾਂਦੀ ਹੈ, ਸੱਚ ਕਹੋ ਤੇ ਸੱਚ ਬੜਾ ਖੋਰਾ ਹੁੰਦਾ ਹੈ। ਸੱਚ ਖੋਰਾ ਹੈ ਔਰ ਮੈਂ ਖੋਰੇ ਸੱਚ ਹੀ 47 ਦੇ ਸਾਹਮਣੇ ਲੈ ਕੇ ਆ ਰਿਹਾ। ਮੈਂ ਕਹਿ ਰਿਹਾ, ਮੈਂ ਗਰੁੱਪ ਦੇ ਵਿੱਚ ਵੀ ਜਾਂ ਮੁਖਤਲਿਫ ਜਗ੍ਹਾ ਤੇ ਮੈਂ ਕਿਹਾ ਜੀ ਸੱਚ ਬਰਦਾਸ਼ਤ ਕਰਨਾ, ਸੱਚ ਸੁਣਨਾ ਤੇ ਸੱਚ ਕਹਿਣਾ, ਇਹ ਤਿੰਨੋਂ ਬੜੇ ਮੁਸ਼ਕਿਲ ਕੰਮ ਨੇ। ਇਹ ਮੇਰਾ ਸਵਾਲ ਹੈ ਤਮਾਮ ਸਿੱਖ ਸੰਗਤ ਕੋਲੋਂ, ਮੈਨੂੰ ਇਸ ਦਾ ਜਵਾਬ ਦਿਓ, ਕਿਉਂਕਿ ਮੈਂ ਸਿੱਖੀ 'ਤੇ ਰਿਸਰਚ ਕਰ ਰਿਹਾ, ਤੁਹਾਨੂੰ ਪਤਾ ਸਿੱਖ ਪੀਰੀਅਡ 'ਤੇ ਕਰ ਰਿਹਾ, ਸਿੱਖਿਜ਼ਮ 'ਤੇ ਕਰ ਰਿਹਾ ਵਾਂ। ਇਸ ਚੀਜ਼ ਦਾ ਮੈਨੂੰ ਇਸ ਧਰਮਸ਼ਾਲ ਦਾ ਜਿਹੜਾ ਮਤਲਬ ਉਹ ਦੱਸ ਦੇਣ ਕਿ ਵੀ ਠੀਕ ਹੈ, ਉੱਤੇ ਜਿਹੜਾ ਗ੍ਰੰਥ ਸਾਹਿਬ ਹੈ ਔਰ ਥੱਲੇ ਜਿਹੜਾ ਉਹ ਹੋ ਰਿਹਾ ਹੈ ਮੂਰਤੀ ਪੂਜਾ ਹੋ ਰਹੀ ਹੈ, ਜਦਕਿ ਇੱਕ ਓਨਕਾਰ ਦਾ ਮਤਲਬ ਹੈ ਕਿ ਅੱਲਾ ਇੱਕ ਹੈ ਔਰ ਉਸ ਤੋਂ ਬਾਅਦ ਉਹਦੀ ਹੀ ਉਹੀ ਇਬਾਦਤ ਕਰਨ ਦੇ ਲਾਇਕ ਹੈ, ਅਤੇ ਇੱਕ ਜਗ੍ਹਾ 'ਤੇ ਥੱਲੇ ਗੋਡ ਔਰ ਗੋਡਿਸ ਦੀ ਮੂਰਤੀਆਂ, ਅਤੇ ਇਹ ਤਾਂ ਬਹੁਤ ਅਜੀਬ ਜਿਹਾ ਮੇਰੇ ਲਈ ਬਹੁਤ ਜ਼ਿਆਦਾ ਅਜੀਬ ਜਿਹਾ ਹੈ। ਕਾਫੀ ਲੋਕ ਜਿਹੜੇ ਨੇ ਮੰਨਣ ਵਾਸਤੇ ਤਿਆਰ ਨਹੀਂ ਸੀ, ਮੈਂ ਹੁਣ ਬਕਾਇਦਾ ਤੌਰ 'ਤੇ ਐਵੀਡੈਂਸ ਸਾਹਮਣੇ ਲੈ ਕੇ ਆਇਆ ਵਾਂ ਕਿ ਇਹ ਵਾਲਾ ਜਿਹੜਾ ਗੁਰਦੁਆਰਾ ਸੀ ਜਾਂ ਧਰਮਸ਼ਾਲ ਸੀ, ਤੁਸੀਂ ਦੇਖੋ ਉੱਪਰ ਇਹਦੇ ਸਾਰਾ ਜਿਹੜਾ ਗੁੰਬਦ ਹੈ ਉਤਲਾ ਹਿੱਸਾ ਜਿਹੜਾ ਉਹਦਾ ਦੱਸਦਾ ਕਿ ਤੁਹਾਨੂੰ ਇਹ ਗੁਰਦੁਆਰਾ ਹੈ, ਲੇਕਿਨ ਜਦੋਂ ਤੁਸੀਂ ਅੰਦਰ ਦਾਖਲ ਹੁੰਦੇ ਤਾਂ ਥੱਲੇ ਤੁਸੀਂ ਦੇਖਦੇ ਹੋ ਤਾਂ ਮੂਰਤੀ ਅਸਥਾਨ ਵੀ ਇੱਥੇ ਮੌਜੂਦ ਹੈ। ਔਰ ਇਹ ਪਿੰਡ ਮੈਂ ਤੁਹਾਨੂੰ ਦਿਖਾ ਰਿਹਾ ਵਾਂ ਮਾਸਟਰ ਤਾਰਾ ਸਿੰਘ ਦਾ, ਮਾਸਟਰ ਤਾਰਾ ਚੰਦ। ਮੈਂ ਤੁਹਾਡਾ ਆਪਣਾ ਹੋਸਟ ਬਾਬਾ ਜੀ, ਸੇਫ ਹਿਸਟੋਰੀਕਲ ਪਲੇਸਿਸ ਆਫ ਪਾਕਿਸਤਾਨ, ਸੇਫ ਗੁਰਦੁਆਰਾਜ਼ ਐਂਡ ਟੈਂਪਲਸ ਆਫ ਪਾਕਿਸਤਾਨ, ਪੰਜਾਬ ਪੇਜ, ਇਹ ਹੈ ਮੇਰਾ ਪਾਕਿਸਤਾਨ ਐਂਡ ਸਿੱਖ ਪੀਰੀਅਡ ਫੁੱਟਸਟੈਪਸ ਇਨ ਪਾਕਿਸਤਾਨ, ਖੋਰੇ ਸੱਚ 47 ਦੇ। ਸੱਚ ਵੈਸੇ ਹੀ ਖੋਰੇ ਹੁੰਦੇ ਨੇ ਹਮੇਸ਼ਾ।